ਸਤਿ ਸ਼੍ਰੀ ਅਕਾਲ ਗਾਇਜ਼, ਵੈਲਕਮ ਬੈਕ ਟੂ ਮਾਈ ਚੈਨਲ ਸਿੰਗਸਕੂਲ ਵਲੌਗਸ। ਸੋ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਖਾਸ ਹੈ ਕਿਉਂਕਿ ਬਹੁਤ ਜਾਣੇ ਦੇ ਮੈਨੂੰ ਕਮੈਂਟ ਆ ਰਹੇ ਸੀਗੇ ਕਿ ਵੀਰੇ ਤੁਸੀਂ ਦੱਸੋ ਕਿਹੜੇ ਇਕਵਿਪਮੈਂਟਸ ਤੁਸੀਂ ਯੂਜ਼ ਕਰਦੇ ਹੋ ਵਲੌਗਿੰਗ ਦੇ ਲਈ, ਵਿਚ ਕੈਮਰਾ ਡੂ ਯੂ ਯੂਜ਼ ਫॉर ਵਲੌਗਿੰਗ। ਤੇ ਅੱਜ ਮੈਂ ਉਹੀ ਤੁਹਾਨੂੰ ਦੱਸੂਗਾ ਕਿਹੜੇ ਇਕਵਿਪਮੈਂਟਸ ਮੈਂ ਕਰੰਟਲੀ ਯੂਜ਼ ਕਰਦਾ। ਐਂਡ ਉਹਦੇ ਨਾਲ ਅੱਜ ਹੈਗਾ ਬਲੈਕ ਫਰਾਈਡੇ, ਕੈਨੇਡਾ ਦੇ ਵਿੱਚ ਬਹੁਤ ਵਧੀਆ ਡੀਲਸ ਲੱਗੀਆਂ ਹੋਈਆਂ ਨੇ। ਮੈਨੂੰ ਇਹ ਹੈ ਕਿ ਅੱਜ ਸਹੀ ਟਾਈਮ ਹੈ ਇੱਕ ਕੈਮਰਾ ਬਾਏ ਕਰਨ ਦਾ, ਤੇ ਮੈਂ ਦੱਸੂਗਾ ਕਿਹੜਾ ਕੈਮਰਾ ਮੈਂ ਅੱਜ ਬਾਏ ਕਰ ਰਿਹਾ ਵੀਡੀਓ ਦੇ ਵਿੱਚ, ਕਿਉਂਕਿ ਮੈਂ ਪਹਿਲਾਂ ਦੱਸਦਾ ਫਿਰ ਮਜ਼ਾ ਨਹੀਂ ਆਣਾ। ਵਿਦਆਊਟ ਐਨੀ ਫਰਦਰ ਅਡੂ ਲੈਟਸ ਗੈਟ ਸਟਾਰਟਡ। ਸੋ ਗਾਇਜ਼ ਆਪਾਂ ਚੱਲੇ ਆ ਹੁਣ ਬੈਸਟ ਬਾਏ। ਗਾਇਜ਼ ਗੱਲ ਇੱਦਾਂ ਹੁੰਦੀ ਹੈ ਕਿ ਜਦੋਂ ਵੀ ਆਪਾਂ YouTube ਚੈਨਲ ਸਟਾਰਟ ਕਰਦੇ ਹਾਂ ਜਾਂ ਜਿਹੜੀ ਵੀ ਸੋਚਦੇ ਨੇ ਕਿਸੇ YouTube ਚੈਨਲ ਸਟਾਰਟ ਕਰੀਏ ਹੈ ਨਾ, ਤੇ ਉਹ ਸੋਚਦੇ ਨੇ ਕਿ ਆਪਾਂ ਯਾਰ ਕੈਮਰਾ ਬਾਈ ਕਰੀਏ, ਵਧੀਆ ਇਕਵਿਪਮੈਂਟਸ ਬਾਈ ਕਰੀਏ, ਫਿਰ ਅਸੀਂ ਸਟਾਰਟ ਕਰਾਂਗੇ ਹੈ ਨਾ, ਕਿਉਂਕਿ ਕਰੇਜ਼ ਹੁੰਦਾ ਕਿ ਆਪਾਂ ਕੈਮਰਾ ਬਾਈ ਕਰਨਾ। ਪਰ ਗੱਲ ਗਾਇਜ਼ ਮਨੀ ਬਲੌਗ ਕਰਨ ਦੀ ਗੱਲ ਹੈ ਫਿਰ ਉਹ, ਠੀਕ ਹੈ। ਪਹਿਲਾਂ ਇੱਕ ਵਾਰੀ ਰੈਗੂਲਰ ਹੋ ਜਾਓ ਵਲੌਗਿੰਗ ਬਣਾਉਣ ਦੇ ਵਿੱਚ, ਤੁਹਾਨੂੰ ਲੱਗਦਾ ਸਭ ਤੋਂ ਈਜ਼ੀਐਸਟ ਤੇ ਕਨਵੀਨੀਐਂਟ ਜਿਹੜਾ ਇਕਵਿਪਮੈਂਟ ਹੈਗਾ ਉਹ ਹੈਗਾ ਤੁਹਾਡਾ ਮੋਬਾਈਲ ਫੋਨ। ਬਾਕੀ ਕੈਮਰਾ ਕੋਈ ਵੀ ਇੱਦਾਂ ਨਹੀਂ ਹੈਗਾ ਕਿ ਤੁਹਾਨੂੰ ਸਾਰੇ ਕਿਸੇ ਨਾ ਕਿਸੇ 'ਚ ਕਮੀ ਤਾਂ ਜ਼ਰੂਰ ਹੁੰਦੀ ਹੈ, ਠੀਕ ਹੈ। ਕੋਈ ਵੀ ਕੈਮਰਾ ਤੁਹਾਨੂੰ ਪਰਫੈਕਟ ਨਹੀਂ ਮਿਲ ਸਕਦਾ, ਹਰੇਕ ਕੈਮਰੇ 'ਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਮੈਨੂੰ ਚਾਹੀਦਾ ਇਹੋ ਜਿਹਾ ਕੈਮਰਾ ਜਿਹੜਾ ਕਨਵੀਨੀਐਂਟ ਹੋਵੇ, ਜਿਹੜਾ ਈਜ਼ੀ ਟੂ ਕੈਰੀ ਹੋਵੇ, ਤੇ ਜਿਹੜਾ ਆਪਾਂ ਕਿਤੇ ਵੀ ਲੈ ਜਾ ਸਕੀਏ। ਮੈਨੂੰ ਉਹ ਕੈਮਰਾ ਚਾਹੀਦਾ। ਹਾਲੇ ਮੈਂ ਇਹ ਇੰਨਾ ਵੱਡਾ ਡਿਸੀਜਨ ਨਹੀਂ ਲੈਣਾ ਚਾਹੁੰਦਾ ਕਿ ਮੈਂ ਵੱਡਾ ਕੈਮਰਾ ਬਾਈ ਕਰ ਲਾਂ, ਕਿਉਂਕਿ ਮੈਨੂੰ ਪਹਿਲੀ ਗੱਲ ਤਾਂ ਨੌਲੇਜ ਨਹੀਂ ਹੈਗੀ, ਤੇ ਦੂਜੀ ਗੱਲ ਇਹ ਹੈ ਕਿ ਹਾਲੇ ਮੈਂ ਹੋਰ ਗਰੋ ਕਰਨਾ ਚਾਹੁੰਦਾ ਆਪਣਾ ਚੈਨਲ, ਤੇ ਉਸ ਤੋਂ ਬਾਅਦ ਫਿਰ ਮੈਂ ਵੱਡੀ ਇਨਵੈਸਟਮੈਂਟ ਕਰਾਂਗਾ। ਗਾਇਜ਼ ਤੁਸੀਂ ਮੰਨੋਗੇ ਨਹੀਂ ਮੈਂ ਕਿੰਨਾ ਦਿਮਾਗ ਖਰਾਬ ਕੀਤਾ ਆਪਣਾ ਕੈਮਰਾ ਚੂਜ਼ ਕਰਨ ਨੂੰ। ਮੈਂ ਕਹਿੰਦਾ ਮੈਂ ਹਰੇਕ ਵੀਡੀਓ ਦੇਖ ਚੁੱਕਿਆ YouTube ਤੇ, ਹਰੇਕ ਵੀਡੀਓ ਤੇ ਕੋਈ ਨਾ ਕੋਈ ਬੰਦਾ ਆਪਣੇ ਓਪੀਨੀਅਨ ਦੇਈ ਜਾਂਦਾ ਹੈ, ਜਿਹਦੇ ਕਾਰਨ ਆਪਾਂ ਡਿਸਾਈਡ ਨਹੀਂ ਕਰ ਪਾਉਂਦੇ। ਤਾਂ ਮੈਂ ਹੁਣ ਫਾਈਨਲੀ ਸੋਚ ਲਿਆ ਕਿ ਚਾਹੇ ਕੈਮਰਾ ਵਧੀਆ ਚਾਹੇ ਨਹੀਂ, ਆਪਾਂ ਤਾਂ ਲੈ ਲੈਣਾ। ਪਾਰਕਿੰਗ ਤਾਂ ਆਪਾਂ ਨੂੰ ਮਿਲ ਗਈ ਸਪੌਟ, ਤੇ ਪਾਰਕਿੰਗ ਤਾਂ ਅੱਗੇ ਹੀ ਲਾਉਂਦੇ ਮਾੜੀ ਜਿੱਥੇ। ਹਾਂ, ਇਸ ਤੋਂ ਪਹਿਲਾਂ ਕਿ ਮੈਂ ਅੰਦਰ ਜਾਵਾਂ ਤੇ ਕੈਮਰਾ ਬਾਈ ਕਰਾਂ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮੇਰੇ ਵੱਡੇ ਭਰਾ ਸੰਤਵਿੰਦਰ ਸਿੰਘ ਵੜੈਚ ਨੇ ਅਸੀਂ ਲਾਂਚ ਕੀਤਾ ਹੈ ਬ੍ਰਾਂਡ, ਇੱਕ ਕਲੋਥਿੰਗ ਬ੍ਰਾਂਡ ਵਰਸੈਂਟ ਸਟਾਈਲਸ। ਮੈਂ ਲਿੰਕ ਮੈਂਸ਼ਨ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ। ਅਸੀਂ ਲਾਂਚ ਕੀਤਾ ਹੈ ਟਰਟਲ ਨੈਕ ਸਵੈਟਰ। ਤੁਸੀਂ ਦੇਖ ਸਕਦੇ ਹੋ ਟਰਟਲ ਨੈਕ ਸਵੈਟਰ। ਇੱਕ ਤਾਂ ਇਹਦੇ ਦੋ ਬੈਨੀਫਿਟ ਨੇ। ਬੈਨੀਫਿਟ ਇਹ ਆ ਪਹਿਲਾ ਕਿ ਇਹ ਵਾਰਮ ਬਹੁਤ ਜ਼ਿਆਦਾ ਹੈ, ਦੂਜੀ ਗੱਲ ਇਹ ਹੈ ਕਿ ਸਮਾਰਟ ਬਹੁਤ ਲੱਗਦਾ ਬੰਦਾ ਪਾਇਆ। ਅੱਜ ਕੱਲ੍ਹ ਦੇ ਵਿੱਚ ਇਹ ਬਹੁਤ ਟਰੈਂਡਿੰਗ ਹੈ, ਤੇ ਸਾਨੂੰ ਸੀਗਾ ਕਿ ਸਾਨੂੰ ਯੂਜੂਅਲੀ ਇਹੋ ਜਿਹੇ ਪ੍ਰੋਡਕਟਸ ਨਹੀਂ ਮਿਲਦੇ ਸਟੋਰ ਦੇ ਵਿੱਚ। ਈਵਨ ਜ਼ਾਰਾ, H&M ਤੇ ਵੀ ਕਦੇ ਕਦਾਰ ਹੀ ਆਉਂਦੇ ਨੇ ਇਹ ਆਰਟੀਕਲਸ ਹੈ ਨਾ। ਮੈਂ ਸਪੈਸ਼ਲੀ ਉਹਨੂੰ ਕਿਹਾ ਕਿ ਮੈਨੂੰ ਤਾਂ ਸ਼ਿਪ ਕਰਕੇ ਭੇਜ ਇੱਥੇ, ਕਿਉਂਕਿ ਕਰੰਟਲੀ ਸਿਰਫ ਇੰਡੀਆ ਦੇ ਵਿੱਚ ਹੀ ਸ਼ਿਪ ਕਰ ਰਹੇ ਹਾਂ, ਤੇ ਨੈਕਸਟ ਈਅਰ ਅਸੀਂ ਇੰਟਰਨੈਸ਼ਨਲ ਸ਼ਿਪਿੰਗ ਵੀ ਕਰਾਂਗੇ। ਤੇ ਬ੍ਰਾਂਡ ਦਾ ਨਾਮ ਹੈਗਾ ਵਰਸੈਂਟ ਸਟਾਈਲਸ। ਟਰਟਲ ਨੈਕ ਸਵੈਟਰ ਤੁਸੀਂ ਦੇਖ ਸਕਦੇ ਹੋ ਜਾ ਕੇ, ਮੈਂ ਲਿੰਕ ਮੈਂਸ਼ਨ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਰਿਵਿਊਜ਼ ਚੈੱਕ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਰਡਰ ਕਰ ਸਕਦੇ ਹੋ। ਉਹ ਤੇਰੀ ਲਾਈਨ ਤਾਂ ਬਹੁਤ ਲੰਬੀ ਲੱਗੀ ਹੋਈ ਹੈ, ਮੈਨੂੰ ਲੱਗਦਾ ਐਂਡ ਤੱਕ ਲੱਗੀ ਹੋਈ ਹੈ। ਆਹ ਯਾਰ ਨਵੀਂ ਚੀਜ਼ ਦੇਖੀ ਆ, ਬਲੂਟੁੱਥ ਆਡੀਓ ਸਨਗਲਾਸਿਸ। ਇਹਦੇ ਵਿੱਚ ਸ਼ਾਇਦ ਆਡੀਓ ਸਪੀਕਰ ਹੋਣਗੇ ਮੈਨੂੰ ਲੱਗਦਾ। ਕਮਾਲ ਦੀ ਚੀਜ਼ ਬਣਾਈ ਹੈ ਯਾਰ। ਆਏ ਕੈਮਰਾ ਆ ਗਏ। ਹੋਰ ਕੈਮਰੇ ਕੰਪੈਕਟ ਸਾਈਜ਼। ਆਹ ਕੈਮਰਾ ਸਿਰਾ ਯਾਰ ਸੋਨੀ ਦਾ, ਪਰ ਇਹ ਹੈਵੀ ਬਹੁਤ ਆ ਯਾਰ। ਇਹ ਨਵੀਂ ਕੰਪਨੀ ਹੈ ਫੂਜੀ ਫਿਲਮ, ਦੇਖਣ ਦਾ ਵੀ ਘੈਂਟ ਆ। GoPro
ਇਹ ਬਹੁਤ ਵਧੀਆ ਕੈਮਰਾ ਯਾਰ, ਕਨਵੀਨੀਅੰਟ ਐਂਡ ਬਜਟ 'ਚ ਵੀ ਹੈਗਾ। ਤੇ ਦੇਖ ਸਕਦੇ ਹੋ ਇਹ ਹੈ ਲੇਟੈਸਟ ਵਰਜਨ 09 530। ਉੱਦਾਂ ਪ੍ਰਾਈਸ ਇਹਦਾ $600 ਹੁੰਦਾ। ਬਹੁਤ ਵਧੀਆ ਕੈਮਰਾ ਇਹ ਵਾਲਾ, ਦਿਸ ਵਨ। ਸ਼ਾਇਦ ਮੈਂ ਅੱਜ ਇਹ ਬਾਈ ਕਰਾਂ। Xbox ਆ VR ਆ। ਮੋਨੀਟਰ ਹੈਡਫੋਨ ਹੀ 5000 ਦੇ ਨੇ ਇਹਦੇ। ਆ ਲੈਪਟਾਪ ਇੰਡੀਆ 'ਚ ਤਾਂ ਹੈ ਹੀ ਨਹੀਂ ਇਹ ਡਿਸਪਲੇ ਤੇ। $1000 ਹੈ, $2000 ਗਾਇਸ। ਓਹ ਕਿੰਨਾ ਐਕਸਪੈਂਸਿਵ ਹੈ। 1 ਲੱਖ ਦਾ ਹੋ ਗਿਆ ਇੰਡੀਆ ਦਾ, 1 ਲੱਖ। ਆਹ ਦੇਖੋ ਕੈਬਨੇਟ। ਉਹ ਸੋ ਗਾਇਸ ਫਾਈਨਲੀ ਮੈਂ ਬਾਏ ਕਰ ਲਿਆ ਕੈਮਰਾ, ਤੇ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ ਕਿਹੜਾ ਕੈਮਰਾ ਉਹ GoPro 9। ਗਾਇਸ ਬਹੁਤ ਐਕਸਾਈਟਿਡ ਆ ਇਹਨੂੰ ਓਪਨ ਕਰਨ ਲਈ, ਤੇ ਮੈਂ ਇੱਕ ਸਪੈਸ਼ਲ ਵਲੌਗ ਬਣਾਵਾਂਗਾ ਅਗਲਾ, ਕਿੱਦਾਂ ਦਾ ਕੈਮਰਾ ਹੈ, ਬਾਈ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ, ਮੈਨੂੰ ਕੀ ਕੀ ਬੈਨੀਫਿਟ ਹੈ ਇਹਦਾ। ਸਿੰਪਲ ਲੈਂਗੁਏਜ ਦੱਸੂਗਾ ਗਾਇਸ ਮੈਂ, ਕੋਈ ਟੈਕਨੀਕਲ ਲੈਂਗੁਏਜ ਨਹੀਂ ਦੱਸੂਗਾ। ਤੇ ਇਹਦੀ ਪੂਰੀ ਅਨਬੋਕਸਿੰਗ ਆਪਾਂ ਫਿਰ ਕਰਾਂਗੇ। ਗਾਇਸ ਇੱਕ ਜ਼ਰੂਰੀ ਅਨਾਊਂਸਮੈਂਟ ਕਰਨੀ ਹੈ, ਬਹੁਤ ਜ਼ਰੂਰੀ। ਮੈਂ ਕਹਿੰਦਾ ਇਸ ਤੋਂ ਬਿਨਾਂ ਵਲੌਗ ਇਨਕੰਪਲੀਟ ਹੈਗਾ ਅੱਜ ਦਾ। ਉਹ ਹੈਗਾ ਕਿ ਯਾਰ ਜਿਵੇਂ ਇੰਡੀਆ ਦੇ ਬਜ਼ੁਰਗਾਂ ਨੂੰ, ਮੈਨੂੰ ਹੁਣ ਮੈਂ ਇਮੋਸ਼ਨਲ ਹੋ ਰਿਹਾ ਕਿ ਜਿਵੇਂ ਹੁਣ ਇੰਡੀਆ ਤੇ ਫਾਰਮਰਸ ਨੂੰ, ਆਪਣੇ ਕਿਸਾਨ ਭਰਾਵਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਬਹੁਤ ਗਲਤ ਹੋ ਰਿਹਾ। ਪਲੀਜ਼ ਮੈਂ ਤੁਹਾਨੂੰ ਸਾਰਿਆਂ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਕਿ ਸਪੋਰਟ ਕਰੋ ਫਾਰਮਰਸ ਨੂੰ। ਮੈਂ ਵੀ ਕਿਸਾਨ ਦਾ ਮੁੰਡਾ, ਤੇ ਮੈਨੂੰ ਪਤਾ ਹੈ ਕਿੰਨਾ ਦੁੱਖ ਹੈ ਕਿ ਜੇ ਸਾਡੀ ਜ਼ਮੀਨ ਦੇ ਉੱਤੇ ਹੀ ਆਪਾਂ ਨੂੰ ਪ੍ਰੈਸ਼ਰ ਕੀਤਾ ਜਾਵੇ। ਕੋਈ ਯਾਰ ਫਰੀडम ਨਹੀਂ ਹੈਗਾ, ਫਰੀडम ਟੂ ਸਪੀਕ ਨਹੀਂ ਹੈ, ਕੁਝ ਵੀ ਨਹੀਂ ਹੈਗਾ ਯਾਰ। ਪੂਰੇ ਇੱਕ ਤਰ੍ਹਾਂ ਦਾ ਡਿਕਟੇਟਰਸ਼ਿਪ ਚਲਾਈ ਜਾ ਰਹੀ ਹੈ। ਇੰਨੀ ਠੰਡ ਦੇ ਮੌਸਮ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ ਉਹ। ਗਾਇਸ ਕਮੈਂਟ ਕਰਿਓ ਕਿ ਵੀ ਸਪੋਰਟ ਫਾਰਮਰਸ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਦੇ ਟਾਈਮ 'ਚ ਕਿਸਾਨ ਤੇ ਬਹੁਤ ਔਖਾ ਟਾਈਮ ਆਇਆ, ਆਪਾਂ ਉਹਨਾਂ ਦੀ ਹੈਲਪ ਕਰਨੀ ਆ ਜਿਵੇਂ ਤਿਵੇਂ ਹੋ ਸਕੇ। ਸੋ ਗਾਇਸ ਥੈਂਕ ਯੂ ਸੋ ਮਚ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।